ਕਰਨ ਵਾਲੀ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਵਧੀਆ ਗਾਈਡੈਂਸ ਤੇ ਮੈਂਟਰਸ਼ਿਪ ਹੈਗੀ ਆ ਜਿਵੇਂ ਡੀ ਫੋਰਸ ਦੀ ਆ। ਪਹਿਲਾਂ ਪਤਾ ਸੀ ਤੁਹਾਨੂੰ? ਹਾਂਜੀ ਹਾਂਜੀ, ਆਲਰੇਡੀ ਡੀ ਫੋਰਸ ਨੇ ਮੈਨੂੰ ਉਹਨਾਂ ਦੀ ਪ੍ਰੈਪਰੇਸ਼ਨ ਕਰਵਾਈ ਸੀ ਬਹੁਤ ਵਧੀਆ ਤਰੀਕੇ ਦੇ ਨਾਲ, ਤੇ ਇਹਨਾਂ ਨੇ ਉਹਨਾਂ ਨੇ ਰੱਖਿਆ ਸੀਗਾ ਤੇ ਹੁਣ ਮੋੜਤਾ ਤੇ ਸਟicker ਲਗਾ ਕੇ। ਮੰਨ ਲਓ ਕਿਸੇ ਨੇ ਅਪਲਾਈ ਕੀਤਾ ਹੈਗਾ ਜਨਵਰੀ ਵਿੱਚ, ਉਹ ਵੀ ਇੰਟਰਵਿਊ ਦੇਣ ਅਗਸਤ 'ਚ ਗਿਆ ਸੀ, ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਲੱਗਿਆ? 8 ਮਹੀਨੇ। ਹੈਲੋ ਐਵਰੀਵਨ, ਵੈਲਕਮ ਟੂ ਡੀ ਫੋਰਸ। ਮੇਰੇ ਨਾਲ ਨੇ ਇਸ਼ਾਨਦੀਪ ਸਿੰਘ ਜੀ ਬਟਾਲੇ ਤੋਂ, ਐਂਡ ਇਹ ਹਾਸਿਲ ਕਰ ਚੁੱਕੇ ਨੇ 5 ਸਾਲ ਦਾ ਯੂ ਐਸ ਸਟੱਡੀ ਵੀਜ਼ਾ। ਇਹ ਸਾਡੇ ਨਾਲ ਸ਼ੇਅਰ ਕਰਨਗੇ ਆਪਣੀ ਸਕਸੈਸ ਜਰਨੀ ਕਿ ਕਿਵੇਂ ਇਹਨਾਂ ਦਾ ਸਫ਼ਰ ਰਿਹਾ, ਤੁਸੀਂ ਕਦੋਂ ਅਪਲਾਈ ਕੀਤਾ ਸੀ, ਐਂਡ ਇੰਟਰਵਿਊ 'ਚ ਕੀ ਐਕਸਪੀਰੀਅੰਸ ਆ, ਪਲੀਜ਼ ਸ਼ੇਅਰ ਕਰੋ ਸਾਡੀ ਆਡੀਅੰਸ ਨਾਲ। ਹੈਲੋ ਐਵਰੀਵਨ, ਮਾਈ ਨੇਮ ਇਜ਼ ਇਸ਼ਾਨਦੀਪ ਸਿੰਘ ਐਂਡ ਟੁਡੇ ਆਈ ਰਿਸੀਵ ਮਾਈ ਵੀਜ਼ਾ ਫਰੋਮ ਡੀ ਫੋਰਸ, ਅਤੇ ਮੇਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਡੀ ਫੋਰਸ ਦੇ ਨਾਲ, ਅਤੇ ਇਹ ਬਹੁਤ ਵਧੀਆ ਮੈਂਟਰ ਕਰਦੇ ਨੇ, ਗਾਈਡ ਕਰਦੇ ਨੇ, ਜਿਹਦੇ ਦੇ ਨਾਲ ਕਿ ਤੁਸੀਂ ਆਪਣੀ ਯੂ ਐਸ ਇੰਟਰਵਿਊ ਸਟੱਡੀ ਵੀਜ਼ਾ ਦੇ ਲਈ ਇੰਟਰਵਿਊ ਕਰੈਕ ਕਰ ਸਕੋ। ਅਤੇ ਇਸ ਤੋਂ ਇਲਾਵਾ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਡੀ ਫੋਰਸ ਦਾ, ਐਂਡ ਇੱਥੇ ਬਹੁਤ ਵਧੀਆ ਮੈਂਟਰ ਕਰਦੇ ਨੇ ਤੁਹਾਨੂੰ ਸਟੱਡੀ ਵੀਜ਼ਾ ਦੇ ਲਈ। ਅਤੇ ਜਿਹੜੀ ਯੂ ਐਸ ਦੀ ਇੰਟਰਵਿਊ ਆ, ਕਾਫੀ ਲੋਕ ਡਰਦੇ ਨੇ ਵੀ ਕਰੈਕ ਨਹੀਂ ਹੋਣੀ, ਬਟ ਜੇ ਤੁਹਾਡੇ 'ਚ ਕੋਨਫੀਡੈਂਸ ਹੋਵੇ ਤਾਂ ਤੁਸੀਂ ਆਸਾਨੀ ਦੇ ਨਾਲ ਡੀ ਫੋਰਸ ਦੀ ਮੈਂਟਰਸ਼ਿਪ ਦੇ ਨਾਲ ਆਪਣੀ ਇੰਟਰਵਿਊ ਕਰੈਕ ਕਰ ਸਕਦੇ ਹੋ। ਇਸ਼ਾਨਦੀਪ ਤੁਹਾਨੂੰ ਹਾਂਜੀ ਔਲਰੇਡੀ ਡੀ ਫੋਰਸ ਨੇ ਮੈਨੂੰ ਉਹਨਾਂ ਦੀ ਪ੍ਰੈਪਰੇਸ਼ਨ ਕਰਵਾਈ ਸੀ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਇਸ ਤੋਂ ਇਲਾਵਾ ਚਾਰ ਪੰਜ ਕੁਐਸਚਨਸ ਪੁੱਛੇ ਬਸ ਜ਼ਿਆਦਾ ਪਹਿਲਾਂ ਪਤਾ ਸੀ ਤੁਹਾਨੂੰ ਹਾਂਜੀ ਔਲਰੇਡੀ ਡੀ ਫੋ
ਕਿਵੇਂ ਦਾ ਫੀਲ ਆਇਆ ਫਿਰ ਇੰਟਰਵਿਊ ਤੋਂ ਜਿਹੜੇ ਕਹਿਤਾ ਯੂ ਵੀਜ਼ਾ ਇਜ਼ ਅਪਰੂਵਡ? ਸਰ ਬਹੁਤ ਜ਼ਿਆਦਾ ਖੁਸ਼ੀ ਹੋਈ। ਸੋ ਜਿਵੇਂ ਪੰਜਾਬ ਦੇ ਮੁੰਡੇ ਖਾਸ ਕਰਕੇ, ਕੁੜੀਆਂ ਫਿਰ ਵੀ ਘੱਟ ਡਰਦੀਆਂ ਇੰਟਰਵਿਊ ਤੋਂ, ਮੁੰਡੇ ਬਹੁਤ ਡਰਦੇ ਆ। ਨਹੀਂ ਸਰ, ਡਰਨ ਵਾਲੀ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਵਧੀਆ ਗਾਈਡੈਂਸ ਅਤੇ ਮੈਂਟਰਸ਼ਿਪ ਹੈਗੀ ਆ ਜਿਵੇਂ ਡੀ ਫੋਰਸ ਦੀ ਆ, ਅਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਇੰਟਰਵਿਊ ਬਹੁਤ ਆਸਾਨ ਤਰੀਕੇ ਨਾਲ ਕਰੈਕ ਕਰ ਸਕਦੇ, ਥੋੜ੍ਹਾ ਸੈਲਫ ਕੋਨਫੀਡੈਂਸ ਹੋਣਾ ਚਾਹੀਦਾ ਹੈ, ਅਤੇ ਬਾਕੀ ਥੋੜ੍ਹਾ ਫਰੀ ਮਾਈਂਡ ਹੋ ਕੇ ਜਾਓ, ਅਤੇ ਬਹੁਤਾ ਪ੍ਰੈਸ਼ਰ ਲੈਣ ਦੀ ਲੋੜ ਨਹੀਂ ਹੈ, ਅਤੇ ਹੋ ਜਾਂਦਾ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਸਕਸੈਸ ਰੇਟ ਜਿਸ ਦਿਨ ਤੁਸੀਂ ਗਏ, ਜਿੱਦਾਂ ਕਿੰਨੇ ਕੁ ਬੱਚੇ ਸੀ ਇੰਟਰਵਿਊ ਦੇਣ ਵਾਲਾ? ਸਰ ਕਾਫੀ ਬੱਚਾ ਸੀ, ਅਤੇ ਸਕਸੈਸ ਰੇਟ ਕਾਫੀ ਵਧੀਆ ਚੱਲ ਰਿਹਾ ਸੀ ਉਸ ਦਿਨ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਪੰਜਾਬ ਦੇ ਬੱਚੇ ਤਾਂ ਬਹੁਤ ਜ਼ਿਆਦਾ ਸੀ, ਅਤੇ ਕਾਫੀ ਲੋਕ ਖੁਸ਼ ਸੀ ਉੱਥੇ, ਖੁਸ਼ੀ ਖੁਸ਼ੀ ਜਾ ਰਹੇ ਸੀਗੇ। ਸੋ ਗਾਇਸ, ਸਾਰੇ ਖੁਸ਼ੀ ਖੁਸ਼ੀ ਜਾ ਰਹੇ ਆ, ਤੁਸੀਂ ਕਿਸ ਚੀਜ਼ ਦੀ ਵੇਟ ਕਰ ਰਹੇ ਹੋ ਪੰਜਾਬ ਵਿੱਚ ਬੈਠ ਕੇ? ਤੁਸੀਂ ਵੀ ਜੇ ਇੰਡੀਆ ਤੋਂ ਜਾਂ ਕਿਤੋਂ ਵੀ ਇੰਡੀਆ ਦੇ ਕਿਸੇ ਵੀ ਕੋਨੇ ਤੋਂ, ਸਾਡੇ ਬਹੁਤ ਦੂਰੋਂ ਦੂਰੋਂ ਕਲਾਇੰਟ ਨੇ, ਵੀ ਫੀਲ ਸੋ ਬਲੈਸਡ ਕਿ ਇੰਡੀਆ ਦੇ ਇੱਕ ਛੋਟੇ ਜਿਹੇ ਅੰਮ੍ਰਿਤਸਰ ਸ਼ਹਿਰ ਵਿੱਚ ਆਪਾਂ ਰਹਿੰਦੇ ਹਾਂ, ਕਿ ਸਾਡੇ ਕੋਲ ਹੈਦਰਾਬਾਦ ਤੋਂ, ਕੇਰਲ ਤੋਂ, ਦਿੱਲੀ ਤੋਂ, ਹਰਿਆਣਾ ਤੋਂ, ਸਿੰਗਾਪੁਰ ਤੋਂ, ਯੂਕੇ ਤੋਂ ਲੋਕ ਅਮੈਰੀਕਾ ਜਾਣ ਲਈ ਦੇ ਕੰਟੈਕਟਸ। ਵੀ ਆਰ ਸੋ ਬਲੈਸਡ, ਵਾਹਿਗੁਰੂ ਦੀ ਕਿਰਪਾ। ਇਸ਼ਾਂਤ, ਤੁਸੀਂ ਕਦੋਂ ਅਪਲਾਈ ਕੀਤਾ ਸੀਗਾ? ਸਰ ਮੈਂ ਜੂਨ ਮੰਥ 'ਚ ਅਪਲਾਈ ਕੀਤਾ ਸੀ, ਅਤੇ ਮੇਰਾ ਅਗਸਤ ਦੇ ਵਿੱਚ ਵੀਜ਼ਾ ਆ ਗਿਆ ਸੀ, ਵੱਧ ਤੋਂ ਵੱਧ 2 ਮਹੀਨੇ ਲੱਗੇ ਨੇ ਵੱਧ ਤੋਂ ਵੱਧ। ਸੋ ਗਾਇਸ, ਤੁਸੀਂ ਇੱਦਾਂ ਦੇ ਵੀ ਵਿੱਚ ਬੈਠੇ ਹੋ ਜਿਹੜੇ ਕਹਿੰਦੇ ਨੇ ਯਾਰ ਸਾਨੂੰ 6 ਮਹੀਨੇ ਹੋ ਗਏ ਅਪਾਇੰਟਮੈਂਟ ਦੀ ਮਿਲੀ। ਸੋ ਸਮਟਾਈਮਸ ਇਟਸ ਲੱਕ, ਠੀਕ ਹੈ। ਯੂ ਆਪਾਂ ਬਾਕੀ ਦੀ ਕੰਟਰੀ 'ਚ ਅਪਲਾਈ ਕਰਦੇ ਹਾਂ, ਪੁੱਛਦੇ ਹਾਂ ਕਿੰਨਾ ਟਾਈਮ ਲੱਗੇਗਾ ਜਾਂ ਕੀ ਪ੍ਰੋਸੈਸਿੰਗ ਟਾਈਮ ਆ, ਹੈ ਨਾ। ਹੁਣ ਕੈਨੇਡਾ ਦੇ ਵਿੱਚ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਦੇ ਹੋ, ਤੁਹਾਨੂੰ ਪਤਾ ਯਾਰ ਬਾਇਓਮੈਟ੍ਰਿਕ ਕਰਾਉਣੇ ਆ, 9 ਮਹੀਨੇ ਬਾਅਦ ਰਿਜ਼ਲਟ ਆਉਣਾ। ਯੂ ਐਸ ਦੇ ਵਿੱਚ ਪ੍ਰੋਸੈਸਿੰਗ ਟਾਈਮ ਇਜ਼ ਈਕੁਅਲ ਟੂ ਅਪਾਇੰਟਮੈਂਟਸ। ਮੰਨ ਲਓ ਕਿਸੇ ਨੇ ਅਪਲਾਈ ਕੀਤਾ ਹੈਗਾ ਜਨਵਰੀ ਵਿੱਚ, ਉਹ ਵੀ ਇੰਟਰਵਿਊ ਦੇਣ ਅਗਸਤ 'ਚ ਹੀ ਗਿਆ ਸੀ, ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਲੱਗਿਆ? 8 ਮਹੀਨੇ। ਜਨਵਰੀ ਤੋਂ ਅਗਸਤ 8 ਮਹੀਨੇ ਹੋ ਗਏ, ਇੱਕ ਪਾਸੇ ਸ਼ਾਨਦੀਪ ਹੈ। ਜੂਨ 'ਚ ਆਇਆ ਇੰਟਰਵਿਊ, ਫਿਰ ਅਗਸਤ ਵਿੱਚ ਕਿੰਨਾ ਟਾਈਮ ਲੱਗਿਆ? 2 ਮਹੀਨੇ। ਸੋ
there is no processing time in USA. It's all about ਕਿ ਤੁਹਾਨੂੰ ਵੀਜ਼ਾ ਸਲੌਟ ਦੀ ਜਿਹੜੀ ਅਪਾਇੰਟਮੈਂਟ ਡੇਟ ਹੈ ਕਦੋਂ ਦੀ ਮਿਲ ਰਹੀ ਹੈ. ਔਨ ਦੀ ਸਪੋਰਟ ਉਹਨਾਂ ਨੇ ਇੱਕ ਦੋ ਮਿੰਟ ਵਿੱਚ ਤੁਹਾਨੂੰ ਜਾਂ ਤਾਂ ਪਾਸਪੋਰਟ ਤੁਹਾਡਾ ਰੱਖ ਲੈਣਾ ਜਾਂ ਮੋੜ ਦੇਣਾ. ਰਾਈਟ, ਸੋ ਇਹਨਾਂ ਦਾ ਉਹਨਾਂ ਨੇ ਰੱਖਿਆ ਸੀਗਾ ਅਤੇ ਹੁਣ ਮੋੜਤਾ ਉਹਦੇ ਸਟਿੱਕਰ ਲਗਾ ਕੇ. ਜੇਕਰ ਤੁਸੀਂ ਵੀ ਯੂ ਐੱਸ ਏ ਜਾਣਾ ਚਾਹੁੰਦੇ ਹੋ, ਨੀਚੇ ਨੰਬਰ ਦਿੱਤਾ ਹੋਇਆ ਉਹਦੇ 'ਤੇ ਕਾਲ ਕਰ ਸਕਦੇ ਹੋ ਐਂਡ ਅਸੀਂ ਜਿੰਨੀ ਵੀ ਮਦਦ ਕਰ ਸਕਦੇ ਹਾਂ ਜ਼ਰੂਰ ਕਰਾਂਗੇ. ਇੰਟਰਵਿਊ ਦੀ ਪ੍ਰੈਪਰੇਸ਼ਨ ਵਿੱਚ ਵੀ, ਐਡਮਿਸ਼ਨ ਕਰਵਾਉਣ ਵਿੱਚ ਵੀ, ਅਪੁਆਇੰਟਮੈਂਟ ਦੇ ਵਿੱਚ ਵੀ, ਐਂਡ ਜਿੰਨੀ ਦੇਰ ਤੱਕ ਤੁਸੀਂ ਜਹਾਜ਼ 'ਤੇ ਨਹੀਂ ਬੈਠ ਸਕਦੇ. ਸੋ ਦੈਟਸ ਇਟ, ਥੈਂਕਸ ਫੋਰ ਵਾਚਿੰਗ. ਯੂ ਕੈਨ ਕਾਲ ਅਸ, ਬੁੱਕ ਯੂਰ ਅਪੁਆਇੰਟਮੈਂਟ ਐਂਡ ਮੇਕ ਯੂਰ ਡ੍ਰੀਮ ਅਮੈਰੀਕਾ ਕਮ ਟਰੂ. ਥੈਂਕ ਯੂ.